ਦਰਸ਼ਕੋ ਇਸ ਵਕਤ ਅਸੀਂ ਛੋਟੀ ਬਾਰਾਂਦਰੀ ਜਲੰਧਰ ਦੇ ਇੱਕ ਘਰ ਵਿੱਚ ਕੋਠੀ ਵਿੱਚ ਜਿਹੜੀ ਬ੍ਰਿਗੇਡੀਅਰ ਐਸ ਐਸ ਸੰਧੂ ਸਾਹਿਬ ਦੀ ਆ, ਇੱਥੇ ਇਹਨਾਂ ਨੇ ਬਹੁਤ ਟੇਸਟਫੁਲੀ, ਇਹ ਤੁਸੀਂ ਦੇਖ ਰਹੇ ਹੋ, ਆਪਣਾ ਘਰ ਸਜਾਇਆ ਹੋਇਆ ਹੈ ਵੱਖ ਵੱਖ ਫਲਾਰ ਦੇ ਨਾਲ। ਇਹ ਕਿੰਨੇ ਸੋਹਣੇ ਫਲਾਰ ਦੇ ਆ, ਇਹ ਪਹਿਲਾਂ ਥੋੜ੍ਹਾ ਜਿਹਾ ਦੇਖ ਲਓ। ਇਹਦੇ ਨਾਲ ਨਾਲ ਇਹ ਸਾਰੇ ਤੁਸੀਂ ਦੇਖ ਰਹੇ ਹੋ, ਬਹੁਤ ਅੱਛਾ ਲੱਗ ਰਿਹਾ ਹੈਗਾ। ਇਟ ਇਜ਼ ਵਿਜ਼ੂਅਲ ਫੀਸਟ ਫੋਰ ਦਾ ਆਈਸ। ਇਹਦੇ ਨਾਲ ਨਾਲ ਬ੍ਰਿਗੇਡੀਅਰ ਸਾਹਿਬ ਨੂੰ ਬਹੁਤ ਹੀ ਸ਼ੌਕ ਹੈਗਾ ਆਪਣੀ ਘਰੇਲੂ ਬਗੀਚੀ ਅਤੇ ਡੋਮੈਸਟਿਕ ਫਾਰਮਿੰਗ ਕਰਨ ਦਾ। ਬ੍ਰਿਗੇਡੀਅਰ ਸਾਹਿਬ, ਸਾਡੇ ਪ੍ਰੋਗਰਾਮ ਵਿੱਚ ਬਹੁਤ ਬਹੁਤ ਤੁਹਾਡਾ ਸਵਾਗਤ ਆ। ਜਿਵੇਂ ਹੁਣੇ ਤੁਹਾਡਾ ਮੈਂ ਥੋੜ੍ਹਾ ਜਿਹਾ ਸ਼ੌਕ ਦਿਖਾਇਆ, ਇਹ ਬਾਕੀ ਗੱਲਬਾਤ ਤੁਹਾਡੇ ਨਾਲ ਬਾਅਦ 'ਚ ਕਰਦੇ ਹਾਂ। ਇੱਧਰਲੀ ਸਾਈਡ ਰਹਿ ਗਈ ਥੋੜ੍ਹੀ ਜਿਹੀ ਬ੍ਰਿਗੇਡੀਅਰ ਸਾਹਿਬ, ਇਹ ਵੀ ਦਿਖਾ ਦਈਏ ਆਪਣੇ ਦਰਸ਼ਕਾਂ ਨੂੰ। ਇਹ ਆਪ ਲਾਉਂਦੇ ਹੋ ਬੂਟੇ ਸਾਰੇ ਬ੍ਰਿਗੇਡੀਅਰ ਸਾਹਿਬ? ਬਿਲਕੁਲ। ਕੀ ਬਾਤ ਹੈ, ਇਹ ਦੇਖੋ ਕਿਆ ਬਾਤ, ਇਹ ਵੀ ਬਹੁਤ ਅੱਛੇ ਲੱਗ ਰਹੇ ਹੈਗੇ। ਕੈਕਟਸ ਵੀ ਲਾਏ ਹੈਗੇ ਥੋੜ੍ਹੇ ਜਿਹੇ, ਬਹੁਤ ਅੱਛਾ। ਬ੍ਰਿਗੇਡੀਅਰ ਸਾਹਿਬ, ਮੈਨੂੰ ਸਭ ਤੋਂ ਪਹਿਲਾਂ ਦੱਸੋ, ਇਹ ਜਿਹੜਾ ਤੁਹਾਨੂੰ ਇਸ ਤਰ੍ਹਾਂ ਦਾ ਸ਼ੌਕ ਕਦੋਂ ਤੋਂ ਪਿਆ ਸੀ? ਜਿਹੜੇ ਯੂਜਲੀ ਤਾਂ ਤੁਸੀਂ ਮੈਨੂੰ ਇਹ ਵੀ ਦੱਸਿਆ, ਮਾਲੀ ਵੀ ਨਹੀਂ ਕੋਈ ਰੱਖਿਆ? ਨਾ, ਮਾਲੀ ਨਹੀਂ। ਇਸ ਸ਼ੌਕ ਬਾਰੇ ਦੱਸੋ ਮੈਨੂੰ। ਇਹ ਸ਼ੌਕ ਬਚਪਨ ਤੋਂ ਹੈ ਜੀ। ਮੈਂ ਇਹ ਜਿਹੜੀ ਹੋਬੀ ਹੈ ਪਿਕਅਪ ਕੀਤੀ ਆਪਣੇ ਫਾਦਰ ਤੋਂ। ਅੱਛਾ ਜੀ। ਐਂਡ ਮਾਈ ਫਾਦਰ ਕੁਡ ਡੂ ਹਿਸ ਗਾਰਡਨਿੰਗ ਟਿਲ ਦੀ ਏਜ ਆਫ 80। ਵੈਰੀ ਗੁੱਡ, ਵੈਰੀ ਗੁੱਡ। ਐਂਡ ਸਿੰਸ ਦੈਨ ਆਈ ਐਮ ਫੋਲੋਇੰਗ ਦਿਸ ਪੈਸ਼ਨ। ਬਹੁਤ ਅੱਛੀ ਗੱਲ। ਥਰੋਅਆਊਟ ਆਰਮੀ ਵੇਅਰ ਐਵਰ ਗੋਟ ਪੋਸਟਡ ਆਈ ਆਲਵੇਜ਼ ਹੈਡ ਗੁੱਡ ਗਾਰਡਨ ਇਨ ਮਾਈ ਹਾਊਸ। ਵੈਰੀ ਗੁੱਡ। ਅੱਛਾ, ਜਦੋਂ ਤੁਸੀਂ ਐਕਟਿਵ ਸਰਵਿਸ ਵਿੱਚ ਵੀ ਸੀ? ਹਾਂਜੀ, ਬਿਲਕੁਲ। ਵੈਰੀ ਗੁੱਡ, ਵੈਰੀ ਗੁੱਡ। ਅਤੇ ਇਹ ਜਿਹੜਾ ਹੈਗਾ, ਆ ਤੁਸੀਂ ਆ ਕੀ ਉਗਾਇਆ ਹੈਗਾ, ਇਹ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਸਾਰਾ, ਮੈਂ ਦਿਖਾ ਵੀ ਦਿੰਦਾ। ਇਹ ਤਾਂ ਮੈਨੂੰ ਫੁੱਲ ਗੋਭੀ ਲੱਗਦੀ ਹੈ। ਹਾਂਜੀ, ਫੁੱਲ ਗੋਭੀ ਹੈ। ਬਹੁਤ, ਇਹ ਬਹੁਤ ਅੱਛੀ, ਇਹਦੀ ਜਿਹੜੀ ਪੱਤੇ ਹੈਲਥ ਬਹੁਤ ਅੱਛੀ ਆ, ਗ੍ਰੀਨ ਕਲਰ ਵੀ ਬਹੁਤ ਅੱਛਾ ਹੈਗਾ। ਇੱਧਰ ਆ ਜਾਓ ਬਰਗੀ ਜੀ, ਆ ਵੀ ਫੁੱਲ ਗੋਭੀ ਹੈ। ਹਾਂਜੀ, ਇਹ ਫੁੱਲ ਗੋਭੀ ਹੈ, ਇਸ ਤਰ੍ਹਾਂ ਲਾਈ ਜੀ, ਵੀ ਪੁੱਟ ਇਟ ਇਨ ਸਟੇਜਸ ਜੇ, ਤਾਂ ਕਿ ਸਾਰੀ ਇੱਕ ਟਾਈਮ 'ਤੇ ਨਾ ਹੋ ਜਾਏ। ਅੱਛਾ ਅੱਛਾ, ਹਾਂ, ਆਹ ਪਹਿਲਾਂ ਲਾਈ ਹੋਈ, ਪਹਿਲਾਂ ਹੁਣ ਇਹ ਹੋਏਗੀ, ਉਸ ਤੋਂ ਬਾਅਦ ਇਹ ਹੋਏਗੀ, ਉਸ ਤੋਂ ਬਾਅਦ ਇਹ ਹੋਏਗਾ, ਉਹ ਨਵੀਂ ਲਾਈ ਹੋਈ ਹੈ ਉੱਧਰ, ਉਹ ਹੋਏਗੀ, ਤਾਂ ਕਿ ਕੰਟੀਨਿਊ ਸਪਲਾਈ ਆਫ ਵੈਜੀਟੇਬਲ। ਇਸ ਤੋਂ ਬਾਅਦ 'ਚ ਉਹ ਜਿਹੜਾ ਹੈਗਾ ਛੋਟੀ, ਹਾਂ ਚਲੋ, ਇਹ ਪਹਿਲਾਂ ਬਾਕੀ ਗੱਲ ਬਾਅਦ 'ਚ ਕਰਦੇ ਹਾਂ। ਤੁਹਾਡਾ ਗਾਰਡਨ ਅਸੀਂ ਦਿਖਾ ਦਈਏ ਦਰਸ਼ਕਾਂ ਨੂੰ। ਇਹ ਕੀ ਚੀਜ਼ ਹੈ ਆਹ? ਇਹ ਬੀਟਰੂਟ ਹੈ ਜੀ। ਬੀਟਰੂਟ, ਉਹ ਯੈਸ, ਹਾਂ ਹਾਂ ਹਾਂ, ਕਿਆ ਬਾਤ ਹੈ। ਇਹਦੇ ਕੀ ਆਪਣੇ ਬੀਜ ਲਾਉਣੇ ਹੁੰਦੇ ਜਾਂ ਕੀ ਲਾਉਣਾ ਹੁੰਦਾ ਹੈ? ਬੀਜ ਤੋਂ ਬੀਜ ਲਾ ਕੇ ਇਹਦੀ ਸੈਪਲਿੰਗ ਤਿਆਰ ਕਰ ਲਈ ਦੀ ਹੈ, ਸੈਪਲਿੰਗ ਫਿਰ ਪੱਟ ਕੇ ਦੁਬਾਰਾ ਇਹਨੂੰ ਲਾ ਦਿੱਤਾ ਜਾਂਦਾ। ਅੱਛਾ ਅੱਛਾ, ਹਾਂ ਹਾਂ। ਆ ਵੀ ਇਹ ਫੁੱਲ ਗੋਭੀ ਹੈ? ਇਹ ਵੀ ਫੁੱਲ ਗੋਭੀ ਹੈ ਜੀ। ਗੁੱਡ ਗੁੱਡ। ਅਤੇ ਆਹ ਤਾਂ ਧਨੀਆ ਲੱਗਦਾ ਮੈਨੂੰ। ਇਹ ਧਨੀਆ ਜੀ। ਇਹ ਧਨੀਆ ਮੈਂ ਬਾਜ਼ਾਰ ਵਿੱਚ ਤਾਂ ਬੜਾ ਛੋਟਾ ਛੋਟਾ ਦੇਖਿਆ ਸੀ, ਇਹ ਬੜੀ ਵੱਡੇ ਵੱਡੇ ਧਨੀਆ ਦੇ ਬੂਟੇ ਹੈਗੇ ਆ। ਇਹ ਹੁਣ ਇਹਦੇ ਬੀਜ ਬਣ ਜਾਣਗੇ ਥੋੜ੍ਹੀ ਦੇਰ ਬਾਅਦ। ਗੁੱਡ ਗੁੱਡ। ਦਰਸ਼ਕੋ ਦੇਖੋ ਕਿੰਨੇ ਅੱਛੇ, ਔਰ ਇਹਨਾਂ ਦੀ ਹਾਈਟ ਬਹੁਤ ਅੱਛੀ ਆ। ਆਹ ਵੀ ਧਨੀਆ? ਹਾਂਜੀ, ਇਹ ਧਨੀਆ। ਅਤੇ ਆਹ ਮੇਥੀ ਲੱਗਦੀ ਆ ਮੈਨੂੰ। ਹਾਂਜੀ, ਅੱਗੇ ਮੇਥੀ ਆ। ਅੱਛਾ, ਇਹ ਮੇਥੀ ਆ, ਅੱਗੇ ਪਾਲਕ ਆ। ਅਤੇ ਇਹ ਬਰੋਕਲੀ ਲੱਗਦੀ ਹੈ? ਬਰੋਕਲੀ ਹੈ ਜੀ, ਇਸ ਕਿਆਰੀ ਦੇ ਵਿੱਚ ਸਾਰੀ ਬਰੋਕਲੀ। ਅੱਛਾ, ਇਹ ਬਰੋਕਲੀ। ਇਹ ਬਰੋਕਲੀ ਅਸੀਂ ਹੁਣ ਬੀਜ ਵਾਸਤੇ ਰੱਖ ਲਈ ਹੈ। ਅੱਛਾ, ਇਹ ਬੀਜ ਵਾਸਤੇ ਰੱਖ ਲਈ, ਬੀਜ ਬਣ ਗਏ। ਹਾਂਜੀ ਹਾਂਜੀ। ਆਹ ਗੰਨੇ ਵੀ ਲਾਏ ਹੋ ਆ, ਮੈਂ ਪਹਿਲੀ ਵਾਰੀ ਦੇਖੇ ਕਿਸੇ ਨੇ ਕੋਠੀ ਵਿੱਚ ਲਾਏ ਹੈਗੇ। ਇਹ ਗੰਨਿਆਂ ਬਾਰੇ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ। ਇਹ ਦੇਖੋ ਸਿਰਫ ਤਿੰਨ ਇਹਦੇ ਸੈਕਸ਼ਨ ਲਾਏ ਸੀਗੇ ਗੰਨੇ ਦੇ। ਅੱਛਾ, ਕਿੰਨੀ ਦੇਰ ਪਹਿਲਾਂ ਲਾਏ ਸੀ? ਇਹ 2 ਸਾਲ ਹੋ ਗਏ। 2 ਸਾਲ, ਐਂਡ ਦਿਸ ਇਜ਼ ਦ ਸੈਕੰਡ ਈਅਰ ਆਈ ਐਮ ਗੈਟਿੰਗ ਦਿਸ ਕ੍ਰੌਪ। ਇੱਕ ਇਹਨਾਂ ਦੇ ਵਿੱਚੋਂ ਕਮ ਸੇ ਕਮ ਉਹ ਜਿਹੜੀ ਮਤਲਬ ਪੋਰੀ ਕਹਿੰਦੇ ਹੈਗੇ, ਤਿੰਨ ਲਾਈਆਂ ਸੀ ਤੁਸੀਂ? ਤਿੰਨ ਪੋਰੀਆਂ ਲਾਈਆਂ ਸੀ, ਇਹਦੇ ਜੋ 40 ਬੂਟੇ 40 ਗੰਨੇ ਬਣ ਗਏ। ਦਰਸ਼ਕੋ ਇਹ ਦੇਖੋ ਤੁਸੀਂ, ਜਿਹੜੇ ਇੱਦਾਂ ਦੇ ਗੰਨੇ ਚੂਪਣ ਦੇ ਸ਼ੌਕੀਨ ਹੈਗੇ ਆ, ਦੇਖੋ 3 ਪੋਰੀਆਂ ਜਿਹੜੀਆਂ ਹੈਗੀਆਂ ਆਮ ਭਾਸ਼ਾ ਵਿੱਚ ਜਿਹਨੂੰ ਕਹਿੰਦੇ ਹੈਗੇ ਆ,
ਉਹਦੇ ਤੋਂ ਕਿੰਨੇ ਉਹ ਗੰਨੇ ਬਣ ਗਏ ਹੈਗੇ। ਇਹਦੇ ਨਾਲ ਨਾਲ ਤੁਸੀਂ ਮੈਨੂੰ ਦੱਸੋ ਵੀ ਇਹ ਜਿਹੜੀ ਖਾਦ ਵਗੈਰਾ ਉਹ ਕਿਵੇਂ ਬਣਾਉਂਦੇ ਹੋ ਜਾਂ ਕਿਹੜੀ ਪਾਉਂਦੇ ਹੋ ਇਹਨਾਂ ਨੂੰ? ਦੇਖੋ ਜੀ, ਜਿਹੜੀ ਆਈ ਬਿਲੀਵ ਇਨ ਵਨ ਥਿੰਗ, ਐਨੀਥਿੰਗ ਵਿਚ ਇਜ਼ ਬਾਇਓਡੀਗ੍ਰੇਡੇਬਲ, ਹਾਂਜੀ, ਉਹ ਚਾਹੇ ਕਿਚਨ ਵੇਸਟ ਹੋਵੇ, ਚਾਹੇ ਗਾਰਡਨ ਵੇਸਟ ਹੋਵੇ, ਚਾਹੇ ਬਾਹਰ ਜਿਹੜੇ ਸਫਾਈ ਕਰਮਚਾਰੀ ਆਉਂਦੇ ਉਹਨਾਂ ਦੇ ਪੱਤੇ ਦਰਖਤਾਂ ਦੇ ਇਕੱਠੇ ਕਰਦੇ ਆ, ਅਗਰ ਤੁਸੀਂ ਸਾਰੇ ਇੱਕ ਪਿੱਟ ਦੇ ਵਿੱਚ ਜਮ੍ਹਾਂ ਕਰਦੇ ਰਹੋ, ਹਾਂਜੀ ਹਾਂਜੀ, ਔਰ ਉਹਦੇ ਨਾਲ ਥੋੜ੍ਹਾ ਜਿਹਾ ਕੱਚਾ ਗੋਬਰ ਪਾ ਦਿਓ, ਹਾਂਜੀ, ਔਰ ਉਹਨੂੰ ਭਰ ਕੇ ਉਦੋਂ ਬਾਅਦ ਉੱਤੇ ਉਹਨੂੰ ਥੋੜ੍ਹਾ ਕਵਰ ਕਰ ਦਿਉ, ਤਾਂ ਦੈਟ ਬਿਕਮਸ ਅ ਫਸਟ ਕਲਾਸ ਕੰਪੋਸਟ ਵਿਚ ਇਜ਼ ਵੈਰੀ ਹੈਲਦੀ ਫੋਰ ਦਾ ਪਲਾਂਟਸ। ਬਹੁਤ ਅੱਛੀ ਗੱਲ। ਦਰਸ਼ਕੋ ਫਿਰ ਇਹੋ ਦੇਖ ਲਓ, ਆ ਜਿਹੜੀ ਹੁਣ ਇਹ ਜਿਹੜੀ ਤੀਸਰੀ ਸਟੇਜ ਦੀ ਇਹ ਤੁਹਾਡੀ ਫੁੱਲ ਗੋਭੀ ਹੈ ਨਾ ਤੁਸੀਂ ਦੱਸਿਆ? ਹਾਂਜੀ। ਗੁੱਡ ਗੁੱਡ। ਇਹ ਫਿਰ ਬੀਟਰੂਟ ਹੈ? ਫਿਰ ਇਹ ਬੀਟਰੂਟ ਹੈ ਜੀ, ਉੱਧਰ ਜਿਹੜੀ ਤੁਸੀਂ ਪਹਿਲਾਂ ਦੇਖੀ ਸੀਗੀ, ਜਦੋਂ ਉਹ ਖਤਮ ਹੋਊਗੀ ਉਦੋਂ ਬਾਅਦ ਇਹ ਸ਼ੁਰੂ ਹੋ ਜਾਊਗੀ। ਕੀ ਬਾਤ, ਤੁਸੀਂ ਤਾਂ ਪੂਰਾ ਆਰਮੀ ਵਾਲਾ ਐਕਸ਼ਨ ਰੱਖਿਆ, ਇੱਕ ਚੀਜ਼ ਖਤਮ ਹੁੰਦੀ ਤੇ ਦੂਜੀ ਸ਼ੁਰੂ ਹੋ ਜਾਏਗੀ। ਹਾਂ, ਕਿ ਯੂ ਹੈਵ ਕੰਟੀਨਿਊਸ ਸਪਲਾਈ ਆਫ ਦਾ ਵੈਜੀਟੇਬਲਸ ਟਿਲ ਦਾ ਮੰਥ ਆਫ ਮੇ। ਵੈਰੀ ਗੁੱਡ, ਵੈਰੀ ਗੁੱਡ। ਅੱਛਾ, ਆ ਹੈਗਾ ਨਿੰਬੂ। ਨਿੰਬੂ ਵੀ ਇਹਨੂੰ ਕਾਫੀ ਪੂਰਾ ਭਰਿਆ ਪਿਆ ਹੈਗਾ ਨਿੰਬੂਆਂ ਨਾਲ ਹੀ। ਇਹ ਹੁਣ ਸੀਜ਼ਨ, ਹੁਣ ਫੁੱਲ ਆਉਣਗੇ ਇਹਨੂੰ, ਫੁੱਲ ਤੋਂ ਬਾਅਦ ਨਿੰਬੂ ਬਣਨਗੇ। ਇਹ ਨਿੰਬੂ ਸ਼ੁਰੂ ਹੋ ਜਾਂਦਾ ਸਾਨੂੰ ਦੇਣਾ ਇਨ ਦਾ ਮੰਥ ਆਫ ਅਗਸਤ ਤੋਂ। ਅੱਛਾ, ਅਗਸਤ ਤੋਂ ਲੈ ਕੇ ਹੁਣ ਤੱਕ ਚੱਲ ਰਹੇ ਆ ਹੁਣ ਤੱਕ? ਹਾਂ ਦੇਖੋ, ਹਾਂ ਦੇਖੋ, ਇਹ ਤਾਂ ਕਾਫੀ ਵੱਡੇ ਵੱਡੇ ਨਿੰਬੂ ਆ ਦਰਸ਼ਕੋ। ਕਿਆ ਬਾਤ ਹੈ, ਬਹੁਤ ਸੋਹਣਾ ਲੱਗ ਰਿਹਾ ਉਹ। ਅਸੀਂ ਘਰ ਦੇ ਵਿੱਚ ਕੋਈ ਏਰੀਏਟਡ ਡਰਿੰਕਸ ਨਹੀਂ ਰੱਖਦੇ। ਅੱਛਾ ਜੀ। ਨੋ ਪ੍ਰੋਸੈਸਡ ਜੂਸ ਰੱਖਦੇ ਆ, ਫਰੈਸ਼ ਲਾਈਮ ਪੀਂਦੇ ਆ, ਫਰੈਸ਼ ਤੇ ਜਿਹੜੇ ਸਾਡੇ ਗੈਸਟ ਵੀ ਆਉਂਦੇ ਆ ਉਹਨਾਂ ਨੂੰ ਵੀ ਫਰੈਸ਼ ਲਾਈਮ ਹੀ ਦਿੰਦੇ ਆ। ਲਓ ਜੀ ਲਓ ਦਰਸ਼ਕੋ, ਜਿਹੜੇ ਇਹਨਾਂ ਦੇ ਫਰੈਂਡ ਦੇ ਆ ਦੇਖ ਰਹੇ ਹੈਗੇ ਆ, ਦੋਸਤ ਮਿੱਤਰ ਇਹਨਾਂ ਦੇ ਘਰ ਆਓ, ਤੁਹਾਨੂੰ ਬਿਲਕੁਲ ਔਰਗੈਨਿਕ ਨਿੰਬੂ ਦਾ ਜੂਸ ਮਿਲਿਆ ਕਰੇਗਾ, ਅਤੇ ਬਹੁਤ ਅੱਛੀ ਗੱਲ। ਅੱਛਾ, ਇਹ ਸ਼ਲਗਮ ਲੱਗਦੇ ਮੈਨੂੰ? ਹਾਂਜੀ, ਸ਼ਲਗਮ। ਵਾਹ ਵਾਹ, ਕਿਆ ਬਾਤ ਹੈ, ਬਹੁਤ ਅੱਛੀ। ਦਰਸ਼ਕੋ ਇਹ ਸ਼ਲਗਮ ਹੈ, ਬਹੁਤ ਅੱਛੀ ਗੱਲ। ਆਹ ਦੇਖੋ, ਅਤੇ ਅੱਛਾ ਇਹ ਵੀ ਸ਼ਲਗਮ ਹੀ ਹੈ? ਇਹ ਵੀ ਸ਼ਲਗਮ ਹੈ ਜੀ। ਹਾਂ ਹਾਂ, ਉਹ ਖਤਮ ਹੋਣਗੇ ਤਾਂ ਇਹ ਸ਼ੁਰੂ ਹੋ ਜਾਣਗੇ। ਹਾਂ ਹਾਂ, ਇਹ ਹੈਗੀ ਆ ਬੰਦ ਗੋਭੀ। ਕਿਆ ਬਾਤ, ਅਤੇ ਇਹ ਤੁਸੀਂ ਬੇਸਿਕ ਟ੍ਰੇਨਿੰਗ ਵੀ ਕਿਤੇ ਲਈ ਹੈ ਕਿ ਜਾਂ ਇਹੋ ਇਹ ਤਾਂ ਇਨਬਿਲਟ ਨੌਲੇਜ ਤੁਹਾਡੇ ਕੋਲ ਹੈਗੀ ਸੀ? ਨੋ, ਵਨ ਡਜ਼ਨਟ ਰਿਕੁਆਇਰ ਐਨੀ ਕਾਇੰਡ ਆਫ ਟ੍ਰੇਨਿੰਗ ਫੋਰ ਸੱਚ ਐਕਟੀਵਿਟੀਜ਼। ਇਟ ਇਜ਼ ਓਨਲੀ ਕੁਐਸਚਨ, ਇਫ ਯੂ ਆਰ ਇੰਟਰਸਟਡ ਟੂ ਡੂ ਇਟ, ਯੂ ਕੈਨ ਈਜ਼ੀਲੀ ਡੂ ਇਟ। ਐਂਡ ਆਈ ਥਿੰਕ ਬੇਸਿਕ ਥਿੰਗ ਯੂ ਹੈਵ ਟੂ ਹੈਵ ਇੰਟਰਸਟ ਇਨ ਇਟ। ਨਹੀਂ, ਤੁਸੀਂ ਮੈਨੂੰ ਦੱਸਿਆ ਜਿਵੇਂ ਮਾਲੀ ਵਗੈਰਾ ਵੀ ਨਹੀਂ ਰੱਖਿਆ ਇਹਦੀ, ਫਿਰ ਆ ਗੋਡੀ ਗੋਡੀ ਜਾਂ ਹੋਰ ਹੈ ਸਾਰਾ ਆਪ ਹੀ ਕਰਦੇ ਹੋ? ਕੀ ਰੂਟੀਨ ਹੈ ਤੁਹਾਡਾ ਦਿਨ ਦਾ, ਮਤਲਬ ਥੋੜ੍ਹੀ ਜਿਹਾ? ਇਟ ਟੇਕਸ ਮੀ ਅਬਾਊਟ 2 to 2.5 ਆਵਰਸ ਐਵਰੀ ਡੇ। ਅੱਛਾ, ਕਿਸ ਵੇਲੇ ਤੋਂ? ਬ੍ਰੇਕਫਾਸਟ ਤੋਂ ਬਾਅਦ ਮੈਂ ਇਹ ਕੰਮ ਕਰਦਾ। ਹਾਂਜੀ, ਐਂਡ ਆਈ ਡੂ ਕੰਪਲੀਟ ਗਾਰਡਨਿੰਗ ਐਕਟੀਵਿਟੀ ਮਾਈਸੈਲਫ। ਅੱਛਾ, ਯਾ, ਇਟ ਹੈਲਪਸ ਅ ਲੋਟ ਟੂ ਮੀ ਬਿਕਾਜ਼ ਇਟਸ ਅ ਫੁੱਲ ਐਕਸਰਸਾਈਜ਼ ਆਫ ਯੋਰ ਹੋਲ ਬਾਡੀ, ਆਲ ਲਿੰਬਸ, ਐਂਡ ਆਈ ਥਿੰਕ ਇਟ ਕੁਡ ਬੀ ਨਥਿੰਗ ਬੈਟਰ ਦੈਨ ਦਿਸ। ਬਹੁਤ ਅੱਛੀ ਗੱਲ। ਅੱਛਾ, ਆਹ ਜਿਹੜਾ ਹੈਗਾ ਤੁਸੀਂ ਆਪਣੀ ਔਰਗੈਨਿਕ ਖਾਦ, ਅੱਛਾ ਆਹ ਜਿਹੜੀ ਮਿੱਟੀ ਇਹ ਕਿਉਂ ਰੱਖੀ ਹੈਗੀ? ਅੱਛਾ, ਤੇ ਇਹ ਜਿਹੜੀ ਖਾਦ ਆਪ ਬਣਾਉਂਦੇ ਹੋ, ਇਹ ਜਿਹੜਾ ਸੈਂਡ ਤੁਸੀਂ ਦੇਖਿਆ ਨਾ? ਹਾਂਜੀ, ਇਹ ਸੈਂਡ ਬੇਸਿਕਲੀ ਜਦੋਂ ਸਾਡਾ ਲੋਨ ਵਿੰਟਰ ਤੋਂ ਬਾਅਦ ਹੋਊਗਾ, ਹਾਂਜੀ, ਲੋਨ ਨੂੰ ਉਸ ਤੋਂ ਚੰਗੀ ਤਰ੍ਹਾਂ ਜ਼ੀਰੋ ਕੱਟ ਦੇ ਕੇ, ਹਾਂਜੀ, ਫਿਰ ਇਹ ਜਿਹੜਾ ਰੇਤਾ ਹੈ ਉਹਦੇ ਉੱਤੇ ਵਿਛਾਇਆ ਜਾਊਗਾ। ਅੱਛਾ, ਲੋਨ ਤੇ? ਅੱਛਾ, ਤਾਂ ਕਿ ਨੈਕਸਟ ਟਾਈਮ ਜਿਹੜਾ ਉਹਦਾ ਲੋਨ ਦਾ ਜਿਹੜਾ ਉਹ ਹੋਰ ਚੰਗੀ ਤਰ੍ਹਾਂ ਹਰਾ ਨਿਕਲੂਗਾ ਥੱਲੇ। ਅੱਛਾ ਅੱਛਾ, ਬਹੁਤ ਅੱਛਾ। ਇੱਕ ਆ ਜਿਹੜੀ ਤੁਸੀਂ ਜਿਹੜੀ ਆਪਣੇ ਇਨਸੈਕਟੀਸਾਈਡ ਪੈਸਟੀਸਾਈਡ ਦਾ ਇਸਤੇਮਾਲ ਨਹੀਂ ਕਰਦੇ, ਉਹਦੀ ਜਗ੍ਹਾ ਨੈਚੁਰਲ ਖਾਦ ਤੁਸੀਂ ਕਿਵੇਂ ਬਣਾਉਂਦੇ ਹੋ ਇਹ ਵੀ ਦਰਸ਼ਕਾਂ ਨੂੰ ਦੱਸ ਦਿਓ? ਹਾਂ ਦੇਖੋ ਜੀ, ਤੁਹਾਡੇ ਸਾਹਮਣੇ ਆ ਜਿਹੜਾ ਪਿੱਟ ਪੱਟਿਆ ਹੋਇਆ, ਦਿਸ ਇਜ਼ ਅਬਾਊਟ 2.5 ਫੁੱਟ ਡੂੰਘਾ। ਹਾਂਜੀ, ਇਹਦੇ ਵਿੱਚ ਗਾਰਡਨ 'ਚੋਂ ਸਾਰਾ ਜਿਹੜਾ ਗਾਰਡਨ ਵੇਸਟ ਆ, ਹਾਂਜੀ, ਅਤੇ ਕਿਚਨ ਵੇਸਟ ਆ, ਹਾਂਜੀ, ਉਹ ਸਾਰਾ ਇਹਦੇ 'ਚ ਡੰਪ ਹੁੰਦਾ। ਹਾਂਜੀ ਹਾਂਜੀ, ਮੈਂ ਬਲਕਿ ਜਿਹੜੇ ਮਿਊਂਸਪੈਲਿਟੀ ਦੇ ਸਫਾਈ ਕਰਮਚਾਰੀ ਆਉਂਦੇ ਬਾਹਰ ਸਾਡੇ, ਹਾਂਜੀ, ਉਹਨਾਂ ਨੂੰ ਵੀ ਕਿਹਾ ਵੀ ਜਿਹੜੇ ਸੜਕ ਤੋਂ ਸਾਰੇ ਪੱਤੇ ਇਕੱਠੇ ਹੁੰਦੇ ਦਰਖਤਾਂ ਦੇ ਪੱਤੇ, ਉਹ ਵੀ ਸਾਡੇ ਘਰੇ ਆ ਕੇ ਪਿੱਟ ਦੇ ਵਿੱਚ ਪਾ ਦਿਆ ਕਰੋ, ਉਹ ਪਾਉਂਦੇ ਆ, ਸੌਖਾ ਕਰ ਦਿੰਦੇ, ਉਹ ਪਾਉਂਦੇ ਆ। ਹਾਂਜੀ, ਅਤੇ ਇਨਸਟੈਡ ਆਫ ਬਰਨਿੰਗ ਦੋਜ਼ ਲੀਵਸ ਆਊਟਸਾਈਡ, ਆਈ ਹੈਵ ਇਨਕਰੇਜ ਦੈਮ ਟੂ ਬ੍ਰਿੰਗ ਇਟ ਐਂਡ ਪੁੱਟ ਇਟ ਇਨ ਮਾਈ ਕੰਪੋਸਟ ਪਿੱਟ।
ਬਹੁਤ ਅੱਛਾ। ਤੁਸੀਂ ਫਿਰ ਇਹ ਜਿਹੜੀ ਸਬਜ਼ੀ ਦੇ ਨਾਲ ਨਾਲ ਕੁਛ ਨੋਨ ਵੈਜ ਵਗੈਰਾ ਵੀ ਕੁਛ ਖਾਂਦੇ ਹੋ ਕਿ ਜਾਂ ਵੈਜੀਟੇਰੀਅਨ ਹੋ? ਨੋ, ਆਈ ਟੇਕ ਨੋਨ ਵੈਜ। ਅੱਛਾ, ਨੋਨ ਵੈਜ ਖਾਂਦੇ ਹੋ, ਪਰ ਜਿਹੜੀਆਂ ਸਬਜ਼ੀਆਂ ਇਹੋ ਕਰਦੀਆਂ ਇਹ ਆਪ ਉਗਾਉਂਦੇ? ਵਿੰਟਰ ਵੈਜੀਟੇਬਲਸ ਆਈ ਥਿੰਕ ਅਪਾਰਟ ਫਰੋਮ ਪੋਟੇਟੋਸ, ਹਾਂਜੀ, ਵਿਚ ਵੀ ਟੇਕ ਵੈਰੀ ਲਿਟਲ, ਓਨੀਅਨਸ ਐਂਡ ਟੋਮੈਟੋਸ, ਦੀਸ ਟੂ ਥਿੰਗਸ ਵੀ ਬਾਈ ਫਰੋਮ ਦਾ ਮਾਰਕੀਟ। ਪਰ ਟੋਮੈਟੋ ਵੀ ਤੇ ਓਨੀਅਨ ਵੀ ਲੱਗ ਜਾਂਦੇ ਘਰ? ਉਹ ਵੀ ਲਾਏ ਨੇ ਮੈਂ, ਹੁਣ ਪਹਿਲੀ ਵਾਰ ਲਾਏ ਆ। ਅੱਛਾ, ਇਹ ਲਾਏ ਆ ਪਹਿਲੀ ਵਾਰ? ਹਾਂਜੀ, ਉਧਰ ਵੀ ਲਾਏ ਨੇ ਕਿਆਰੀ 'ਚ। ਆ ਦਰਸ਼ਕੋ, ਛੋਟੇ ਛੋਟੇ ਇਹ ਦੇਖ ਲਓ, ਹਾਂ, ਜਦੋਂ ਕਿਤੇ ਅਗਲੀ ਵਾਰੀ ਪ੍ਰੋਗਰਾਮ ਕਰਾਂਗੇ ਉਦੋਂ ਤਾਂ ਇਹ ਹੋ ਜਾਏਗਾ। ਦਿਸ ਬੈਡ ਯੂ ਫਾਈਂਡ ਵਿਚ ਇਜ਼ ਨਾਓ ਖਾਲੀ, ਦਿਸ ਇਜ਼ ਬੀਂਗ ਪ੍ਰਪੇਅਰਡ ਫਾਰ ਦਾ ਸਮਰ ਵੈਜੀਟੇਬਲ, ਵੈਰੀ ਗੁੱਡ, ਦੇ ਗੁੱਡ ਵੀ। ਇਹਦੇ 'ਚ ਹੁਣ ਅਸੀਂ ਫਿਰ ਲੇਡੀ ਫਿੰਗਰ ਲਾਵਾਂਗੇ, ਭਿੰਡੀ। ਅੱਛਾ, ਹਾਂਜੀ, ਚਲੋ ਇਹ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਆਪਣੇ ਡੋਮੈਸਟਿਕ ਕਿਚਨ ਗਾਰਡਨ ਬਣਾਉਣ ਦਾ ਕੋਈ ਮੈਸੇਜ ਜਿਹਾ ਜ਼ਰੂਰ ਦਿਓ। ਦੇਖੋ ਜੀ, ਮੈਂ ਇਹ ਕਹੂੰਗਾ ਸਾਰਿਆਂ ਨੂੰ ਕਿ ਇਟ ਇਜ਼ ਓਨਲੀ ਅ ਮੈਂਟਲ ਬੈਰੀਅਰ, ਕਿ ਆਮ ਲੋਕ ਕਹਿੰਦੇ ਵੀ ਸਾਡੇ ਕੋਲ ਜਗ੍ਹਾ ਹੈ ਨਹੀਂ ਗੀ। ਇਫ ਯੂ ਡੋਂਟ ਹੈਵ ਹੋਰੀਜ਼ੋਂਟਲ ਸਪੇਸ, ਯੂ ਕੈਨ ਡੂ ਕਿਚਨ ਗਾਰਡਨਿੰਗ ਔਨ ਦਾ ਰੂਫ ਟੋਪ, ਐਂਡ ਈਵਨ ਦੈਟ ਯੂ ਹੈਵ ਲੈਸ, ਯੂ ਕੈਨ ਡੂ ਕਿਚਨ ਗਾਰਡਨਿੰਗ ਇਨ ਪੋਟਡ ਪਲਾਂਟ, ਐਂਡ ਇਟ ਵਿਲ ਗਿਵ ਯੂ ਲੋਟ ਆਫ ਪਲੇਜਰ, ਐਂਡ ਸੀਇੰਗ ਇਜ਼ ਬਿਲੀਵਿੰਗ, ਦੈਟ ਵੈਨ ਯੂ ਪਲੱਕ ਫਰੈਸ਼ ਵੈਜੀਟੇਬਲ ਫਰੋਮ ਦਾ ਗਾਰਡਨ ਐਂਡ ਬ੍ਰਿੰਗ ਟੂ ਯੋਰ ਕਿਚਨ, ਇਟ ਗਿਵਸ ਯੂ ਡਿਫਰੈਂਟ ਕਾਇੰਡ ਆਫ ਫੀਲਿੰਗ, ਵੈਰੀ ਗੁੱਡ, ਵੈਰੀ ਗੁੱਡ, ਟੇਸਟੀ ਵੀ ਬਹੁਤ ਹੁੰਦਾ ਹੈ ਨੈਚੁਰਲੀ। ਥੈਂਕ ਯੂ ਵੈਰੀ ਮੱਚ ਬੁਰੀਏ ਜੀ ਸਾਹਿਬ, ਥੈਂਕ ਯੂ ਵੈਰੀ ਮੱਚ, ਥੈਂਕ ਯੂ ਵੈਰੀ ਮੱਚ।